ਹਾਂਜੀ, ਆਪਣੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਆਪਾਂ ਕਈ ਵਾਰੀ ਨੇਚਰ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਨੋਟਿਸ ਨਹੀਂ ਕਰਦੇ। ਆਪਣੇ ਕੋਲ ਟਾਈਮ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਆਪਾਂ ਨੋਟਿਸ ਕਰੀਏ। ਉਹਦੇ ਬਾਰੇ ਕੁਛ ਲਿਖਿਆ। ਇਹ ਹਵਾ ਦਾ ਝੋਂਕਾ, ਇਹ ਹਵਾ ਦਾ ਝੋਂਕਾ, ਇਹ ਫੁੱਲਾਂ ਦੀ ਖੁਸ਼ਬੂ, ਇਹ ਫੁੱਲਾਂ ਦੀ ਖੁਸ਼ਬੂ। ਉਹ ਅੰਬਰਾਂ ਦੇ ਤਾਰੇ, ਭਲਾ ਕਿਉਂ ਮੈਂ ਵਿਸਾਰੇ, ਉਹ ਅੰਬਰਾਂ ਦੇ ਤਾਰੇ, ਭਲਾ ਕਿਉਂ ਮੈਂ ਵਿਸਾਰੇ। ਵਗਦੇ ਪਾਣੀਆਂ ਦੀ ਸਨਸਨਾਹਟ, ਵਗਦੇ ਪਾਣੀਆਂ ਦੀ ਸਨਸਨਾਹਟ, ਉਹ ਪੰਛੀਆਂ ਦੀ ਚਰਚਰਾਹਟ, ਉਹ ਪੰਛੀਆਂ ਦੀ ਚਰਚਰਾਹਟ। ਇਹ ਤਰੇਲ ਦੀਆਂ ਬੂੰਦਾਂ, ਇਹ ਤਰੇਲ ਦੀਆਂ ਬੂੰਦਾਂ, ਤੇ ਡਾਰ ਵਿੱਚ ਜਾਂਦੀਆਂ ਉਹ ਕੂੰਜਾਂ, ਡਾਰ ਵਿੱਚ ਜਾਂਦੀਆਂ ਉਹ ਕੂੰਜਾਂ। ਸਵੇਰੇ ਸਵੇਰੇ ਗੱਡੀ ਦੀਆਂ ਉਹ ਹੂਕਾਂ, ਸਵੇਰੇ ਸਵੇਰੇ ਚੱਲਦੀ ਗੱਡੀ ਦੀਆਂ ਹੂਕਾਂ, ਕਿਉਂ ਵਿਸਾਰ ਗਈ ਮੈਂ ਉਹ ਕੋਇਲ ਦੀਆਂ ਕੂਕਾਂ, ਕਿਉਂ ਵਿਸਾਰ ਗਈ ਮੈਂ ਉਹ ਕੋਇਲ ਦੀਆਂ ਕੂਕਾਂ, ਉਹ ਕੋਇਲ ਦੀਆਂ ਕੂਕਾਂ।